बहुत गल्लां मीडिया ते चलदियां ते मीडिया ते रह जांदियां, इस करके वो खबर भी है जिहड़ी वो बिल्कुल, मैं आप कोई नहीं कहण वाला पर मैं तुहानूं अज दिल्ली च बैठे हाँ, पार्टी हाईकमांड के वलों सारिआं नाल गल होई की होई, कोई ऐसी ना चिट्ठी है ना कोई चिट्ठी दी ऐसी कोई गल आ, ते मैं हैरान हाँ। एक पासे भारत जोड़ो यात्रा चल रही है राहुल गांधी की, ये बंदे तो वो ने तुसीं सुणिआ ना टुकड़े टुकड़े गैंग, ये टुकड़े टुकड़े करके गए ने पार्टी दे, कित्थे साडी सरकार बन रही सी, कित्थे इन्हां ने वो प्रचार किया ए जी कर दो आ डी जी कर दो, इनू सीधा कर दो, इनू पुट्ठा कर दो, हर चीज़ च जिहड़ा है वो मैं कहना जो चार साल पांच साल किया सी उहनू बिल्कुल मिट्टी च पा के लोगों ये कहा भी नहीं जी असी तो रेते च भी रले हुए हैं, असी तो जी नशे च भी रले हुए हैं मजीठिए नाल, इस करके ये बंदिया ने तो कांग्रेस को मार के अज कांग्रेस के वर्कर को पुछो जिहड़ा कांग्रेस को बनाने वाला सानू बनाने वाला है वो किस तरीफ तकलीफा नाल सानू सरकार बनाउंदा ते लीडर चार बयान दे के हो जांदे आ, इस करके रब दे वास्ते जो धमाका करना इन्हां ने जो मर्जी करन पर कांग्रेस नू बख्श देन, एक कांग्रेस ए दी पहला ही, मैं तो बहुत वार जदों कंपेन शुरू हुई सी बठिंडे च गल कही सी भी कांग्रेस दे तीन तीन चार चार पीढ़ियां दे इत्थे लोग बैठे आ, थोनू लोड़ की पैंदी आ, ते हुण भी मैं कहना ये गल हाईकमांड नू थोनू लोड़ की पैंदी आ भी बाहरले बड़े बड़े सिरां वाले लिया के बिठा दिंदे हो, अज दिखदा कोई अज कित्थे ने वो बड़िया बड़िया कुर्सियां वाले बड़े बड़े सिरां वाले जिहड़े कहिंदे वी पंजाब साडे सिर ते ही चलदा है, अज कोई विजिलेंस तो डरदा भज्जिया होया, कोई कितें पहुंचया होया, कोई कितें पहुंचया होया, कोई लभदा अज अज ग्राउंड ते जदों साडे सरपंचां नूं लोड़ आ उहनां नाल धक्का कर रही आम आदमी सरकार, अज साडे जिला परिषद चेयरमैनां नूं हटाया जा रहा, ब्लॉक समिति चेयरमैनां नूं हारिया, कमेटियां तोड़ियां जा रही, कल मैनूं संगरूर दे लोग मिले, अज कित्थे ने वो लीडर, इस करके इहनां तों बहुत बचण दी लोड़ आ, ते हाईकमांड नूं भी सारा पता है। मैं थोनों एक गल दसा, असी जिहड़े मैं असी कोई पार्टी दे ठेकेदार नहीं गे, मैं कहवां भी साडी पार्टी आ, पर असी जिहड़े शहीद परिवारां दे लोग हाँ, जिहड़े पुराने जद्दी पीढ़ी दर पीढ़ी चले आ रहे हैं वर्कर तो लैके सारे लीडर, असी डट के भारत जोड़ो कामयाब करांगे, पर यही लोग सारे डट के जे हुणे बाहरों एंट्रियां होणगियां, मैं हजे नौ नहीं लैंदा किसी दे, जे उन्होंने बड़े बड़े आके बड़े बड़े महकमे उन्होंने देते मिनिस्ट्रियां उन्होंने देतियां, तो कांग्रेस ही कित्थे जाण जदों वारी आउंदी आ, फाइनेंस मिनिस्टर फलाना जी, लोकल बॉडीज फलाना जी, दूजी मिनिस्ट्री उन्हों जी, बड़े बड़े अहुदे उन्हों, बिल्कुल नहीं है टुकड़े टुकड़े गैंग आ जिहड़ा ये बाहर रखिया जाऊ, इन्होंने धमाके करने आ, कुछ करने आ वो करी जाण, 24 च करने आ, 29 च करने आ, जदों भी करने आ करन, सानू इन्हां दे धमाकियां दी लोड़ नहीं। मैं सत्कारयोग ने मेरे बड़े ने सारे वो अलग गल, पर जिथे तक जमाणियां जमाण पर कांग्रेस नू बख्श देन, बहुत साढ़े तां नुकसान होया है, इस करके कोई अहुदे की गल नहीं, मैं स्पष्ट सारे कांग्रेसी वर्करां नू कह देना चाहवां, ये सिर्फ मीडिया की गल चलाई हुई है, कांग्रेस का ना कोई अहुदा दिता जा रहा, ना कोई देण दी कोई अगे गल भी आ, मैं थोनू ये भी दस दिना, इस करके ठीक आ इन्हां नूं तमाशा तमूशा कमेडियन जिहड़े चंगा वो पार्टी ने यूज़ कर लिया, जिन्ना बीजेपी ने करना सी होर ने कर लिया, वो सौदा है जिहड़ा हुण नहीं चलना, लोग समझ चुके। देखो मैं समझदा गुरु जी को दस साढ़े दस गुरु ग्यारहवें गुरु श्री गुरु ग्रंथ साहब जी उन्हां तो उत्ते तां कोई चीज़ ही नहीं, एयरपोर्ट उरपोर्ट की चीज़ां ने उन्होंने, उन्होंने तो नौ एडा बड़ा, हाँ किसी चीज़ नूं माण सत्कार मिलता है तो वह नौ रखे, तो गुरुआ का नौ नाल इन्हें वो दुनियावी दुनिया तो उत्ते ने, पर ठीक आ बहुत चीज़ों के नौ आ जोड़े वो रखे भी जाते हैं रखने चाहिए आ, पर एयरपोर्टा दे मैं ये नहीं कहना ना रखा जाए, पर गुरु महाराज जी बहुत बड़े आ, उत्थे पता नहीं किस किस चीज़ दियाँ दुकाना ने किनिया, उत्थे ड्यूटी फ्री शराबा दियाँ दुकाना ने, उत्थे स्कॉचा दियाँ दुकाना है किनिया, उत्थे सब तो वध जिहड़े सिगरेट्स या होर ने
ਜਿਹੀਆਂ ਚੀਜ਼ਾਂ ਸਭ ਤੋਂ ਵੱਧ ਜਿਹੜਾ ਡਿਊਟੀ ਫਰੀ ਸ਼ੋਪਸ 'ਤੇ ਇਸ ਚੀਜ਼ਾਂ ਦਾ ਜਿਹੜਾ ਹੈ ਉਹ ਵਪਾਰ ਹੁੰਦਾ ਹੈ ਉੱਥੇ। ਅਤੇ ਇਸ ਗੱਲ ਦੀ ਬੜੀ ਸੋਚ ਸਮਝ ਕੇ ਠੀਕ ਆ, ਨੌ ਅੱਗੇ ਵੀ ਹੈਗੇ ਆ ਇਹ, ਪਰ ਇਹ ਦਿੱਲੀ ਜਿਹੜਾ ਇੰਟਰਨੈਸ਼ਨਲ ਏਅਰਪੋਰਟ ਆ ਇੱਥੇ ਮੈਂ ਸਮਝਦਾ ਇਹ ਅੱਧੇ ਕਿਲੋਮੀਟਰ 'ਚ ਜਿਹੜਾ ਹੈ ਉਹ 'ਚ ਸ਼ਰਾਬ ਅਤੇ ਬੀੜੀ ਸਿਗਰਟ ਅਤੇ ਆਹ ਚੀਜ਼ਾਂ ਹੀ ਪਈਆਂ ਹੈ। ਅਤੇ ਜ਼ਰੂਰ ਇਸ 'ਤੇ ਵਿਚਾਰ ਕਰਨਾ ਚਾਹੀਦਾ ਹੈ ਵੀ ਇਹੋ ਜਿਹੀ ਚੀਜ਼ ਦਾ ਨਾਂ ਗੁਰੂ ਮਹਾਰਾਜ ਦੇ ਨਾਂ 'ਤੇ, ਕਿਉਂਕਿ ਗੁਰੂ ਮਹਾਰਾਜ ਦੇ ਇਹ ਕੁਛ ਵੀ ਨਾਂ ਰੱਖਣ ਨਾਲ ਨਾ ਰੱਖਣ ਨਾਲ ਕੋਈ ਫਰਕ ਨਹੀਂ ਪੈਂਦਾ। ਇਹ ਠੀਕ ਆ, ਆਪਣੀ ਗੱਲ ਡਿਮਾਂਡ ਹਰੇਕ ਕਰ ਦਿੰਦਾ ਹੈ, ਕਰਨੀ ਵੀ ਚਾਹੀਦੀ ਆ, ਪਰ ਉਹਨਾਂ ਦਾ ਬਹੁਤ ਉੱਤਾ ਉੱਚਾ ਰੁਤਬਾ ਹੈ। ਬਈ ਡਰ ਲੱਗਦਾ ਹੈ ਸਵੇਰੇ ਆ ਮੋਬਾਈਲ ਖੋਲ੍ਹਣ ਨੂੰ, ਡਰ ਲੱਗਦਾ ਟੈਲੀਵਿਜ਼ਨ ਔਨ ਕਰਨ ਨੂੰ। ਆ ਹੁਣ ਮੈਂ ਤੁਹਾਡੇ ਮੂਹਰੇ ਆ ਕੇ ਔਨ ਕੀਤਾ, ਪਾਰਲੀਮੈਂਟ ਤੋਂ ਕਮੇਟੀ ਦੀ ਮੀਟਿੰਗ ਸੀ, ਤਾਂ ਫਿਰ ਉਹੀ ਚੀਜ਼ ਧੜਾ ਧੜ ਗੋਲੀਆਂ ਜਿਹੜੀਆਂ ਉਹ ਜਲੰਧਰ 'ਚ ਚੱਲ ਰਹੀਆਂ, ਧੜਾ ਧੜ ਗੋਲੀਆਂ ਜਿਹੜੀਆਂ ਉਹ ਕਿਸੇ ਇੱਕ ਹੋਰ ਜ਼ਿਲ੍ਹੇ 'ਚ ਚੱਲ ਰਹੀਆਂ ਹੈ। ਅਤੇ ਕੀ ਕਰੀਏ ਯਾਰ, ਮੈਂ ਹੈਰਾਨ ਹੀ ਹੋਇਆ ਪਿਆ ਵੀ ਸਥਿਤੀ ਗਈ ਕਿੱਧਰ ਨੂੰ। ਰੋਜ਼ NIA ਰੇਡਾਂ ਕਰੀ ਜਾਂਦੀ ਆ, ਪਤਾ ਨਹੀਂ ਕਿੰਨੇ ਕੁ ਇਹਨਾਂ ਨੇ ਪਾਲੇ ਹੋਏ ਆ। ਰੋਜ਼ CBI ਰੇਡਾਂ ਕਰੀ ਜਾਂਦੀ ਆ, ਰੋਜ਼ ਇਹ ਰੇਡਾਂ ਕਰੀ ਜਾਂਦੇ ਆ ਪੰਜਾਬ ਵਾਲੇ। ਇਹ ਕਿੰਨੇ ਕੁ ਕਿੱਥੋਂ ਆ ਗਏ, ਐਡੇ ਐਡੇ ਡਰੋਨ ਪਏ ਆ। ਅੱਜ BSF ਦੀਆਂ ਲੜਕੀਆਂ ਹੈ ਜਿਹੜੀਆਂ, ਉਹਨਾਂ ਨੇ ਇੱਕ ਡਰੋਨ ਬਹੁਤ ਵੱਡਾ ਸਿੱਟਿਆ ਹੈ। ਇਸ ਕਰਕੇ ਲਾਅ ਐਂਡ ਆਰਡਰ ਦੀ ਸਥਿਤੀ ਦਾ ਬਿਲਕੁਲ ਸਾਡੇ ਸਥਿਤੀ ਕਾਬੂ ਤੋਂ ਬਾਹਰ ਹੋ ਗਈ ਆ, ਕਿਉਂਕਿ ਸਾਰਾ ਯਾਰ ਹਰ ਮੰਤਰੀ, ਹਰ MLA, ਹਰ ਮੁੱਖ ਮੰਤਰੀ ਸਾਹਿਬ ਉਹ ਤਾਂ ਰੋਜ਼ ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ ਗੁਜਰਾਤ ਦੀਆਂ ਗਲੀਆਂ 'ਚ ਕਰ ਰਹੇ ਨੇ, ਜਾਂ ਇੱਥੇ ਆ ਦਿੱਲੀ ਲਾਏ ਹੋਏ ਨੇ ਸਾਰੇ। ਉੱਥੇ ਉਹ ਸਾਰਾ ਪੈਸਾ ਦਾ ਪੈਸਾ ਪੰਜਾਬ ਦਾ ਐਡਾਂ 'ਤੇ, ਪਿਛਲੇ ਦਿਨਾਂ 'ਚ 20 ਕਰੋੜ ਦੀ ਇਕੱਲੀ ਐਡ ਜਿਹੜੇ ਗੁਜਰਾਤ ਦੇ ਅਖਬਾਰ ਨੇ, ਗੁਜਰਾਤੀ ਅਖਬਾਰ ਨੇ 20 ਕਰੋੜ ਦੀ ਐਡ ਪੰਜਾਬ ਦੇ ਉਹਨੇ ਦਿੱਤੀ। ਤੁਸੀਂ ਮੈਨੂੰ ਦੱਸੋ ਵੀ ਕਿੱਧਰ ਨੂੰ ਜਾ ਰਿਹਾ ਪੰਜਾਬ। ਕੋਈ ਇਹ ਸੋਚਿਆ ਜਾਵੇ ਵੀ ਕਿਸ ਤਰੀਕੇ ਨਾਲ ਇਸ ਚੀਜ਼ ਤੋਂ ਕੱਢਣਾ ਹੈ ਆਪਣੇ ਆਪ ਨੂੰ, ਪਰ ਉਸ ਵੱਲ ਧਿਆਨ ਹੀ ਨਹੀਂ ਗਾ। ਸਿਰਫ ਇਹ ਕੇਜਰੀਵਾਲ ਨੇ ਡਿਊਟੀ ਲਾਈ ਆ ਵੀ ਚਲੋ ਜਾ ਕੇ ਗੁਜਰਾਤ ਕੰਪੇਨ ਕਰੋ, ਸਾਰੇ ਸਭ ਛੱਡ ਕੇ। ਸੈਕਟਰੀਏਟ ਦੀਆਂ ਫੋਟੋਆਂ ਆਈਆਂ, ਵਿਰਾਨ ਪਿਆ, ਖਾਲੀ ਪਿਆ ਇਹ ਸੈਕਟਰੀਏਟ। ਉਹ ਕੱਲ੍ਹ ਪੈਰਾ ਓਲੰਪਿਕ ਵਾਲੇ ਉਹ ਚਲੇ ਗਏ ਵਿਚਾਰੇ ਉੱਥੇ CM ਹਾਊਸ ਕੋਠੀ, ਉਹਨਾਂ ਨੂੰ ਕੀ ਪਤਾ ਵੀ CM ਸਾਹਿਬ ਤਾਂ ਇੱਥੇ ਕੋਈ ਹੈ ਹੀ ਨਹੀਂ ਗਾ। ਪੁਲਿਸ ਨੇ ਡੰਡੇ ਮਾਰ ਮਾਰੋ, ਵਿਚਾਰੇ ਕਾਂਗਰਸ ਭਵਨ ਸੀ, ਅਸੀਂ ਉਹਨਾਂ ਨੂੰ ਮਿਲੇ ਅਤੇ ਉਹਨਾਂ ਨਾਲ ਗੱਲ ਕੀਤੀ, ਹੈ ਹੀ ਕੁਛ ਨਹੀਂ। ਮਤਲਬ ਸਨਾਟਾ ਛਾਇਆ ਪਿਆ ਪੰਜਾਬ ਦੇ ਵਿੱਚ। ਤਾਂ ਮੈਂ ਵਰਡ ਇਹ ਦਿੱਤਾ ਸੀ ਵੀ ਪੂਰਾ ਗੈਂਗਲੈਂਡ ਬਣਿਆ ਹੋਇਆ, ਹੋਰ ਪੰਜਾਬ ਦੇ ਵਿੱਚ ਕੋਈ ਗੱਲ ਹੀ ਨਹੀਂ। ਜਿਹੜੇ ਪਾਸੇ ਦੇਖੋ ਜਿਹੜਾ ਫਿਰ ਰਿਹਾ, ਕਿਸ ਕੋਈ ਇੱਧਰ ਬੰਦੂਕਾਂ ਚੱਕੀ ਫਿਰਦਾ, ਕੋਈ ਇੱਧਰ ਬੰਦੂਕਾਂ ਚੱਕੀ ਫਿਰਦਾ। ਅਤੇ ਉਹ ਕਹਿ ਕੇ ਥੱਕ ਗਏ ਵੀ ਅਸੀਂ ਜੀ 3 ਦਿਨ ਵੀ ਦਿੰਦੇ ਹਾਂ, ਹਥਿਆਰਾਂ ਵਾਲੀ ਫੋਟੋ ਲਾ ਲਓ, ਹਟਾ ਲਓ, ਉਦੋਂ ਵੱਧ ਗੋਲੀਆਂ ਚੱਲ ਰਹੀਆਂ, ਅੰਨੇ ਵਾਹ ਇਸਤੇਮਾਲ ਵੈਪਨ। ਫਿਰ ਮੈਂ ਕਹਿ ਦਿੰਦਾ ਹੈ ਜ਼ਰੂਰ ਕਰੋ, ਪਰ ਹਥਿਆਰੀ ਲਸੰਸੀ ਹਥਿਆਰਾਂ ਨਾਲ ਤੁਹਾਨੂੰ ਕੋਈ ਖਤਰਾ ਨਹੀਂ ਗਾ, ਉਹਨਾਂ 'ਤੇ ਜ਼ੋਰ ਜਮਾਈ ਨਾ ਕਰੋ। ਜਿਹੜੇ ਇਹ ਲੋਕ ਨੇ ਪੁਲਿਸ ਨੂੰ ਤਕੜਾ ਕਰੋ। ਅੱਜ ਮੈਂ ਤੁਹਾਨੂੰ ਔਨ ਰਿਕਾਰਡ ਕਹਿਣਾ ਇਹ ਗੱਲ ਮੇਰੀ ਜ਼ਰੂਰ, ਤੁਸੀਂ ਅੱਜ ਕੋਈ ASI, ਕੋਈ ਮੁਨਸ਼ੀ, ਕੋਈ SHO, ਕੋਈ DSP, ਕੋਈ SP ਉੱਤੇ ਤੋਂ ਉੱਤੇ ਕਈ ਜ਼ਿੰਮੇਵਾਰੀ ਲੈਣ ਨੂੰ ਤਿਆਰ ਨਹੀਂ। ਜਿਹੜੀ ਗੱਲ ਇੱਕ ਮਾੜੀ ਜੀ ਵੀ ਆਉਂਦੀ ਆ ਉਹ ਜਾ ਕੇ ਉਹ SSP ਜਾਂ ਕਮਿਸ਼ਨਰ ਤੱਕ ਪਾ ਆਉਂਦਾ, ਕਮਿਸ਼ਨਰ ਸਿੱਧਾ DGP ਤੱਕ ਪਾਉਂਦੇ ਆ, SSP ਕਮਿਸ਼ਨਰ ਤੱਕ ਪਾਉਂਦੇ ਆ। ਉਹ ਜਿੰਨਾ ਚਿਰ ਜਜ਼ਬਾ ਨਹੀਂ ਆਊਗਾ, ਤਾਕਤ ਨਹੀਂ ਆਊ। ਪੁਲਿਸ ਥਾਣਿਆਂ 'ਚ ਬੰਦੇ ਨਹੀਂ ਗੇ, ਥਾਣਿਆਂ 'ਚ ਕੋਈ ਵੀ ਜਿਹੜਾ ਪੈਰੇ 'ਤੇ ਸੰਤਰੀ ਖੜਨ ਵਾਲਾ ਕਿਸੇ ਥਾਣੇ 'ਚ ਨਹੀਂ ਗਾ, ਅਤੇ SHO ਦੇ ਕੋਲ ਆਪਦੀ ਗੱਡੀ ਨਹੀਂ ਗੀ। ਉਹ ਗੱਡੀਆਂ ਆਪਦਾ ਤੇਲ ਪਾ ਕੇ ਆਪਣੇ ਜਿਹੜੇ 2 ਬੰਦੇ ਨੇ ਉਹੀ ਉਹ ਆਪਣੇ ਉਹਦੇ ਨਾਲ ਨੇ ਰੇਡ 'ਤੇ ਜਾਂਦੇ ਆ। ਜਿੰਨਾ ਚਿਰ ਇਹ ਚੀਜ਼ਾਂ ਨਹੀਂ ਹੋਣਗੀਆਂ ਕਿਸੇ ਦੇ ਕੋਲ, ਅੱਜ ਤੁਸੀਂ ਕਹਿ ਦਿੰਦੇ ਹੋ ਅੱਜ ਗੈਂਗਸਟਰ ਗਲੀ ਗਲੀ ਫਿਰਦਾ ਹੈ, ਕਿਸੇ ਦੇ ਕੋਲ ਬੁਲਟ ਪਰੂਫ ਗੱਡੀਆਂ ਨਹੀਂ ਗੀਆਂ। ਸਾਡਾ ਪੰਜਾਬ ਦਾ ਤਾਂ ਇਹ ਹਾਲ ਆ ਵੀ ਇਹਨਾਂ ਕੋਲ ਕੋਈ ਬੁਲਟ ਪਰੂਫ ਗੱਡੀਆਂ ਨਹੀਂ, ਕੋਈ ਇੰਤਜ਼ਾਮ ਨਹੀਂ ਗਾ, ਅਤੇ ਟ੍ਰੇਨਿੰਗ ਕੋਈ ਨਹੀਂ ਗੀ। ਉਹ ਜਦੋਂ ਮੈਂ ਦੇਖਦਾ ਤੁਹਾਡੇ ਚੈਨਲਾਂ 'ਤੇ, ਉਹਨਾਂ ਨੂੰ ਵਿਚਾਰਿਆਂ ਨੂੰ ਇਹੀ ਨਹੀਂ ਪਤਾ ਲੱਗਦਾ ਵੀ ਹੁਣ BP ਜੈਕਟਾਂ ਜਦੋਂ ਪਵਾਉਂਦੇ ਆ ਪਾਉਣੀਆਂ ਕਿਵੇਂ ਨੇ, ਕਿਸੇ ਦੇ ਉਹ ਖੁੱਲ੍ਹੀ ਹੁੰਦੀ ਆ ਕਦੇ, ਕੋਈ ਟ੍ਰੇਨਿੰਗ ਹੀ ਨਹੀਂ ਪਤਾ। ਮਾਲਖਾਨੇ 'ਚੋਂ ਚੱਕ ਕੇ ਅਸਲੇ ਗਾਇਬ ਹੋ ਗਏ ਸਾਰੇ, ਕਦੇ ਸੁਣਿਆ ਸੀ? ਬਠਿੰਡੇ 'ਚ ਜਿਹਨੇ ਅਸਲੇ ਜਮ੍ਹਾਂ ਕਰਾਏ ਉਹ ਅਸਲੇ ਪਤਾ ਨਹੀਂ ਕਿਹਦੇ ਕੋਲ ਚਲੇ ਗਏ। ਇਸ ਕਰਕੇ ਵੀ ਬਹੁਤ ਰੱਬ ਬਚਾਏ ਇਸ ਵੇਲੇ ਪੰਜਾਬ ਨੂੰ ਤਾਂ ਨਜ਼ਰ ਲੱਗੀ ਆ, ਉਹ ਨਜ਼ਰ ਕਿਵੇਂ ਉਤਰੂਗੀ
ਇਹ ਭਗਵੰਤ ਮਾਨ ਸਾਹਿਬ ਇਹ ਬੜੇ ਉਦੋਂ ਇਹ ਗੱਲਾਂ ਕਰਦੇ ਹੁੰਦੇ ਸੀ, ਪਰ ਇਸ ਵੇਲੇ ਉਹ ਥੋੜ੍ਹਾ ਜਿਹਾ ਪੰਜਾਬ ਬਹੁਤ ਸੈਂਸਿਟਿਵ ਸਟੇਟ ਆ, ਪਾਰਲੀਮੈਂਟ ਸੈਸ਼ਨ ਸ਼ੁਰੂ ਹੋਣ ਵਾਲਾ, ਉੱਥੇ ਅਸੀਂ ਜਿੰਨਾ ਕੁਛ ਸਾਡੇ ਤੋਂ ਜ਼ੋਰ ਲਾ ਹੋਊਗਾ MP ਸਾਰੇ ਲਾਵਾਂਗੇ। ਇਹ ਨਹੀਂ, ਕੇਂਦਰ ਨੂੰ ਬਹੁਤ ਵੱਡਾ ਧਿਆਨ ਦੇਣਾ ਪੈਣਾ ਹੈ, ਉਹਨੂੰ ਪੰਜਾਬ ਨੂੰ ਇਸ ਕਰਕੇ ਸਪੈਸ਼ਲ ਜਿਹੜਾ ਪੈਕੇਜ ਹੈ ਇਸ ਲਈ ਦੇਣਾ ਪੈਣਾ, ਕਿਉਂਕਿ ਪੰਜਾਬ ਸਰਕਾਰ ਦੇ ਕੋਲ ਕੋਈ ਧੇਲਾ ਨਹੀਂ ਗਾ, ਉਹਨਾਂ ਕੋਲ ਕੋਈ ਵੀ ਆਪਣੀਆਂ ਰਿਸੋਰਸਿਸ, ਗੱਡੀਆਂ ਥਾਣੇ 'ਚ ਇੱਕ ਗੱਡੀ ਆ ਸਿਰਫ, ਉਹ ਵੀ ਮੈਂ ਤੁਹਾਨੂੰ ਦੱਸਿਆ SHO ਆਪਣੀ ਲਈ ਫਿਰਦੇ ਆ, ਅਤੇ ਕਿਸੇ ਥਾਣੇ 'ਚ ਕੋਈ ਗੱਡੀਆਂ ਨਹੀਂ ਗਾ, ਜੇ ਕਿਤੇ ਰੇਡ ਕਰਨ ਜਾਣਾ ਰਾਤ ਨੂੰ ਕਿਸੇ ਨੂੰ ਲੋੜ ਪੈ ਜੇ, ਕੋਈ ਵਹੀਕਲ ਨਹੀਂ ਗਾ ਥਾਣੇ 'ਚ, ਉਹ ਕੀ ਕਰਨ ਦੱਸੋ ਤਾਂ ਸਹੀ ਨਾ ਮੈਨੂੰ, ਉਹ ਲੜਨ ਕਾਹਦੇ ਨਾਲ, ਜਿੰਨਾ ਚਿਰ ਤੁਸੀਂ ਲੜਨ ਲਈ ਉਹਨਾਂ ਨੂੰ ਪੂਰਾ ਕੁਇਕ ਨਹੀਂ ਕਰੋਗੇ, ਉਹਨਾਂ ਨੂੰ ਟ੍ਰੇਨਿੰਗ ਨਹੀਂ ਦਿਉਂਗੇ, ਕੋਈ ਕਿਸੇ ਦੀ ਹੈਲਥ ਦਾ ਪਤਾ ਨਹੀਂ, ਸਭ ਜਿਹੜੇ ਆ ਉਹ ਵਿਚਾਰੇ ਹੈਲਥ ਇਸ਼ੂਜ਼ 'ਤੇ ਜਿਹੜੇ ਇਸ ਵੇਲੇ ਪੁਲਿਸ ਵਾਲੇ ਆ ਜੂਝ ਰਹੇ ਆ, ਕਿਉਂਕਿ ਪਤਾ ਹੀ ਨਹੀਂ ਕਿੰਨੇ ਕਿੰਨੇ ਘੰਟੇ ਡਿਊਟੀ ਕਰਨਾ ਪੈਂਦਾ, ਕਿਸੇ ਦਾ ਕੋਈ ਖਾਣ ਨਹੀਂ, ਕੋਈ ਪੀਣ ਨਹੀਂ, ਕੋਈ ਸੜਕਾਂ 'ਤੇ ਛੋਲੇ ਭਟੂਰੇ ਖਾ ਰਿਹਾ, ਕੋਈ ਟਿੱਕੀਆਂ ਖਾ ਰਿਹਾ, ਉਹਦੇ ਨਾਲ ਉਹ ਲੜ ਸਕਣਗੇ? ਇਸ ਕਰਕੇ ਉਹਨਾਂ ਨੂੰ ਮਜ਼ਬੂਤ ਕਰਨਾ ਫਿਜ਼ੀਕਲੀ ਅਤੇ ਉਹਨਾਂ ਨੂੰ ਤੰਦਰੁਸਤ ਉਹਨਾਂ ਨੂੰ ਕਰਨਾ, ਉਹ ਬਹੁਤ ਜ਼ਰੂਰੀ ਹੈ। ਪਹਿਲੀ ਗੱਲ, ਪੰਜਾਬ ਨੂੰ ਉਸ ਪੁਲਿਸ ਨੂੰ ਦੁਬਾਰਾ ਆਪਣੇ ਪੈਰਾਂ 'ਤੇ ਖੜਾ ਕਰਨਾ ਪਊਗਾ, ਫਿਰ ਉਹ ਲੜ ਸਕਣਗੇ।